ਜਿਹੜਾ ਆਪਣੇ ਨਾਲ ਪਿਆਰ ਨਾਲ ਬੋਲ ਪਿਆ ਉਹਦੀ ਜਾਨ ਹਾਜ਼ਰ ਹੈ, ਇੱਥੇ ਮਰਜ਼ੀ ਬਣਾ ਲਿਓ। ਲਓ ਐ ਜਾਣ ਤਾਂ ਨਾ ਨਾ ਮੈਂ ਜਾਣਾ ਨਾ ਜਾਣ ਦੇਣਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸਾਹਿਲ, ਤੇ ਹੁਣ ਅਸੀਂ ਗੱਲ ਕਰਾਂਗੇ ਪੰਜਾਬੀ 뮤직 ਇੰਡਸਟਰੀ ਦੇ ਖੰਟ ਵਾਲੇ ਮਾਨ ਯਾਨੀ ਕਿ ਬੱਬੂ ਮਾਨ ਦੀ ਅਤੇ ਹਰਫ ਚੀਮਾ ਦੀ। ਹਾਲ ਹੀ ਦੇ ਵਿੱਚ ਹਰਫ ਚੀਮਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਫੋਟੋ ਸ਼ੇਅਰ ਕੀਤੀ ਸੀ ਬੱਬੂ ਮਾਨ ਦੇ ਨਾਲ, ਜਿਸ ਦੇ ਵਿੱਚ ਹਰਫ ਚੀਮਾ ਬੱਬੂ ਮਾਨ ਦਾ ਧੰਨਵਾਦ ਕਰਦੇ ਨਜ਼ਰ ਆ ਰਹੇ ਸਨ। ਤੇ ਹੁਣ ਬੱਬੂ ਮਾਨ ਅਤੇ ਹਰਫ ਚੀਮਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੋ ਰਹੀ ਹੈ, ਜੋ ਕਿ ਬਿਆਨ ਕਰਦੀ ਹੈ ਹਰਫ ਚੀਮਾ ਦਾ ਬੱਬੂ ਮਾਨ ਨੂੰ ਧੰਨਵਾਦ ਕਰਨ ਦਾ ਰੀਜ਼ਨ। ਹਾਲ ਹੀ ਚ ਬੱਬੂ ਮਾਨ ਦੇ ਲਾਈਵ ਸ਼ੋਅ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋਈ ਸੀ, ਜਿਸ ਚ ਬੱਬੂ ਮਾਨ ਹਰਫ ਚੀਮਾ ਨੂੰ ਸਟੇਜ ਤੇ ਬੁਲਾ ਕੇ ਉਸ ਨੂੰ ਗਾਣਾ ਗਾਉਣ ਦਾ ਸੱਦਾ ਦਿੰਦੇ ਨੇ। ਆਓ ਤੁਸੀਂ ਵੀ ਦੇਖੋ ਬੱਬੂ ਮਾਨ ਦੀ ਇਹ ਵੀਡੀਓ। ਜਿਹੜਾ ਆਪਣੇ ਨਾਲ ਪਿਆਰ ਨਾਲ ਬੋਲ ਪਿਆ ਉਹਦੀ ਜਾਨ ਹਾਜ਼ਰ ਹੈ, ਇੱਥੇ ਮਰਜ਼ੀ ਬਣਾ ਲਿਓ। ਲਓ ਐ ਜਾਣ ਤਾਂ ਨਾ ਮੈਂ ਨਾ ਮੈਂ ਜਾਣਾ ਨਾ ਜਾਣ ਦੇਣਾ, ਇਹਦਾ ਕੁੱਟਾ ਕੰਮ ਕਰ ਲਿਆ ਬੁਲਾ ਕੇ ਮੈਨੂੰ, ਤਾਂ ਜਦ ਇਹ ਕਹਿਣਗੇ ਵੀ ਰੋਟੀ ਦਾ ਟਾਈਮ ਹੋ ਗਿਆ, ਪੁੱਠੇ ਦਾ ਟਾਈਮ ਹੋ ਗਿਆ, ਫਿਰ ਛੱਡਾਂਗੇ। ਹੁਣ ਆਇਆ ਫਿਰ ਆਪ ਕਿਤੇ ਸਿਰੇ ਲਾ ਦੀ ਗਾਣੀ, ਆਜਾ ਚਿੰਤਾ ਨੀ ਕਰਨੀ, ਧੱਕ ਦੇ। ਜਿਸ ਤੋਂ ਬਾਅਦ ਹਰਫ ਚੀਮਾ ਨੇ ਬੱਬੂ ਮਾਨ ਦੇ ਨਾਲ ਆਪਣੇ ਸੋਸ਼ਲ ਮੀਡੀਆ ਤੇ ਇੱਕ ਫੋਟੋ ਨੂੰ ਪੋਸਟ ਕਰਕੇ ਉਸ ਦਾ ਬੱਬੂ ਮਾਨ ਦੇ ਨਾਲ 7 ਸਾਲ ਪੁਰਾਣਾ ਐਕਸਪੀਰੀਅੰਸ ਸ਼ੇਅਰ ਕੀਤਾ। ਇਸ ਫੋਟੋ ਨੂੰ ਪੋਸਟ ਕਰਦਿਆਂ ਹਰਫ ਚੀਮਾ ਨੇ ਲਿਖਿਆ, ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ, ਅੱਜ ਤੋਂ 7 ਸਾਲ ਪਹਿਲਾਂ ਪਹਿਲੀ ਵਾਰ ਬੱਬੂ ਬਾਈ ਨੇ ਗਵਾਇਆ ਸੀ ਸਟੇਜ ਤੇ, ਅੱਜ ਫੇਰ ਬਾਈ ਨਾਲ ਸਟੇਜ ਸਾਂਝੀ ਕੀਤੀ, ਬੜਾ ਕੁਛ ਸਿਖਾਇਆ ਜ਼ਿੰਦਗੀ ਚ ਉਸਤਾਦ ਨੇ। ਬੱਬੂ ਮਾਨ ਅਕਸਰ ਆਪਣੇ ਨਾਲ ਦੇ ਸਿੰਗਰਸ ਨੂੰ ਐਪਰੀਸ਼ੀਏਟ ਕਰਦੇ ਨਜ਼ਰ ਆਏ ਨੇ, ਅਤੇ ਕੁਝ ਅਜਿਹਾ ਹੀ ਦਿਖਿਆ ਸਾਨੂੰ ਇਸ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਬੱਬੂ ਮਾਨ ਨੇ ਹਰਫ ਚੀਮਾ ਨੂੰ ਸਟੇਜ ਦੇ ਉੱਤੇ ਗਾਉਣ ਦਾ ਮੌਕਾ ਦਿੱਤਾ। ਅਤੇ ਬੱਬੂ ਮਾਨ ਦੀ ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਗਏ ਕਮੈਂਟ ਬਾਕਸ ਦੇ ਵਿੱਚ। ਅਤੇ ਨਵੇਂ ਅਤੇ ਲੇਟੈਸਟ ਅਪਡੇਟਸ ਦੇ ਲਈ ਤੁਸੀਂ ਜੁੜੇ ਰਹਿਣਾ ਦੈਨਿਕ ਸਵੇਰਾ ਟੀਵੀ ਦੇ ਨਾਲ, ਐਂਡ ਡੋਂਟ ਫੋਰਗੇਟ ਟੂ ਸਬਸਕ੍ਰਾਈਬ ਆਰ ਯੂਟਿਊਬ ਚੈਨਲ ਸਵੇਰਾ ਸਟਾਰਟਅਪਸ।